अपनी क्लास ਦੇ ਵਿੱਚ ਟੌਪ ਵੀ ਕਰਨੀ ਆ ਤੇ ਇਸ ਦਾ ਕਾਫੀ ਬੜਾ ਇੰਪੈਕਟ ਰਿਹਾ ਹੈ। ਸਰਕਾਰੀ ਸਕੂਲ ਦੀ ਕੁੜੀ ਟੌਪ ਵੀ ਕਰਦੀ ਹੈ ਤੇ ਦੇਖਿਆ ਜਾਵੇ ਆਮ ਤੌਰ ਤੇ ਸਰਕਾਰੀ ਸਕੂਲ ਦੇ ਬੱਚੇ ਕਹਿੰਦੇ ਨੇ ਕਿ ਵੀ ਉਹਨੀਆਂ ਚੀਜ਼ਾਂ ਉਹਨਾਂ ਨੂੰ ਮਿਲ ਨਹੀਂ ਪਾਉਂਦੀਆਂ। ਕਈ ਵਾਰ ਤੁਸੀਂ ਇਹਨੂੰ ਇੱਥੇ ਬੈਠ ਕੇ ਕਿਤਾਬਾਂ ਤੇ ਪੜ੍ਹਾਈ ਕਰਦੇ ਹੋਏ ਦੇਖੋਗੇ। ਤੇ ਲੱਗਦਾ ਕਿ ਆਖਰਕਾਰ ਜਿਸ ਤਰ੍ਹਾਂ ਦੇ ਸਟੈਪਸ ਭੰਗੜੇ ਦੇ ਰਹਿੰਦੇ ਨੇ ਤੇ ਜਿਵੇਂ ਤੁਸੀਂ ਦੇਖਿਆ ਸੀ ਕਰਦੇ ਹੋਏ, ਇਹਦੇ ਵਿੱਚ ਫਿਰ ਕੋਈ ਫਰਕ ਪੈਂਦਾ? ਜਿਹੜੇ ਲੋਕ ਗੇਮ ਕਰਦੇ ਆ ਉਹ ਸਿੱਧਾ ਇਹਦੇ ਤੇ ਆਉਣਾ ਸੌਖਾ ਹੈਗਾ ਜਾਂ ਫਿਰ ਇਹ ਵੀ ਇਹਦੀ ਅਲੱਗ ਪ੍ਰੈਕਟਿਸ ਹੈ? बाकी मेरी फैमिली ने जैसे मुझे काफ़ी सपोर्ट दिया है तो उसके कारण एक और मेरे पास प्लस पॉइंट रहा कि ये सब कुछ मैं कर पाई। पापा ने कहा जानते हैं जानवी दे पापा है, ये नहीं कि जानवी लाइक मनीष जिंदल की बेटी है। सत श्री अकाल। जिवें कि हुण तक तुसीं देखिया कि किस तरह के नाल स्केट्स के उत्ते भंगड़ा दी गल होवे चाहे गेम के तौर पर गल होवे, जानवी जिंदल नाल गल करांगे। जानवी देखा जाए स्केट्स का जिवें कहिंदे आ लोक कहिंदे हुंदे ने वी उंगलां ते चीज़ां नचदियां ने, थोड़े तो पैरां ते नचदे ने। सत श्री अकाल सब नूं। ते स्केटिंग मेरा पैशन सी ते उसनूं फॉलो करना ही। पूरी दुनिया दे इसे नाल भंगड़ा ऑन स्केट स्टार्ट किया। तो मेरे एक सर सी जो मैं स्केट भंगड़ा सिखाते सी, सुमित सर, तो वह भी काफ़ी जाने माने कोरियोग्राफर है पंजाबी इंडस्ट्री में। उन्होंने कहा कि क्यों ना करें कुछ एक एक स्टेप विच फोकस किया, इस तरह भंगड़ा ऑन स्केट स्टार्ट किया। नवा तजर्बा करके देखा तुम भी किस तरह की इंप्रूवमेंट आऊगी? तो लगता कि आखिरकार जिस तरह के स्टेप्स भंगड़े के रेंदे ने तो जिवें तुम देखा सी करते हुए, ये फिर कोई फर्क पैंदा? जिहड़े लोग गेम करते हैं वो सीधा ये ते आना सौखा हैगा या फिर ये भी अलग प्रैक्टिस है? नहीं एवें नहीं है। मैं तो पहले स्केटिंग सीखी तो जिवें जिवें स्केटिंग सीखी अपना बैलेंस ले आया, उसके बाद उस नई चीज़ा लेके आई। तो मैनू लगता है कि पहले अपन स्केट्स से आना चाहिए है, उससे बैलेंस लाना चाहिए अपना, उसके बाद जो भी ऐड करना चाहो वो कर सकते हो। पर देखिए इन्नी छोटी उम्र के चीज़ ये आ जाती है कि उदों तक थोड़ा दिमाग उन्ना डिवेलप नहीं होंगे, तुम्हें पढ़ना भी है, तुम्हें स्केट्स भी करना क्योंकि गेम करनी भी उन्ना ध्यान है, फिर बिच ऐड ऑन चीज़ा करनिया, ये सारिया चीज़ा जो देखिया जाए दिमाग के उलझन नहीं पैदा होंगी? एवें नहीं है। स्केट्स ने मैं काफ़ी चीज़ा सिखाई है। पहला तो टाइम मैनेजमेंट इवें कि पढ़ाई भी करनी है, अपनी फ्लैक्सीबिलिटी रखने लिए योगा भी करनी है, तो स्केटिंग की प्रैक्टिस भी करनी है, डांस के पैशन भी रखना है। इस सब दे नाल टाइम मैनेजमेंट काफ़ी इंपॉर्टेंट चीज़ सी। ज़्यादा जो कही कि जो स्केट्स करते करते इस करके जाने जाने भी आखिर वो कुड़ी भी हैगी एक वो नाल इन्नी छोटी उम्र की जी 15 साल की हैगी सिर्फ तो वो नाल ये चीज़ा करती है, यदा इंपैक्ट जो पब्लिकली तौर पर जाता है जो देखते हैं आप पब्लिकली तौर पर गल्ला होंगे भी फलानी कुड़ी ये चीज़ करती है, उस तो बाद अपने आप में जिम्मे कह दें भी किसी को खास बना दिता कोई, तो वो चीज़ का तजुर्बा कह जा सी जो तुम बाहर जाते दोस्त मित्रों मिलते हो करते हो सब तो स्पैशल जो अलग लगता कि हाँ मैं हाँ सारे जब अपा दी फैमिली बाहर जाती सी ते देखते सी लोग तो पापा ने यह कहा जाता था जानवी दे पापा है, ये नहीं कि जानवी लाइक मनीष जिंदल की बेटी है। तो उसका काफ़ी अच्छा लगता सी कि सारे मेरे ना तो सबनों जानते से। तो जिवें जिवें मैं इत्थे आई तो प्रैक्टिस की काफ़ी बच्चों नूं मिली, काफ़ी बच्चों नूं मोटिवेट किया। तो लाइक लॉकडाउन के बाद तो इत्थे 100 तो ज़्यादा बच्चे स्केटिंग करन आंदे सी। सोशल मीडिया तक किन्ना रहा इस चीज़ के इनवॉल्वमेंट कि आखिरकार तो लोग जानन लगे हो? सोशल मीडिया न्यूज़ आपका चैनल तो सब कुछ ने काफ़ी इनकरेज किया, भंगड़ा ऑन स्केट्स नए लैवल पर लेके गए, वर्ल्ड वाइड जाने कि भंगड़ा ऑन स्केट्स भी होंदा है, तो उसका काफ़ी इंपैक्ट रहा। तो सारे लोगों को पता लग गया कि मैं भी हाँ इतने तो स्केटिंग कर दिया अलग जीवी चीज़। तो पढ़ाई दे विच इस चीज़ का कोई असर नज़र आया? क्योंकि आम तौर पर जो स्पोर्ट्समैन जो कही कि जो स्पोर्ट्स के जुड़ जाते हैं वो पढ़ाई तो थोड़ा जहा कट जाते हैं, ये ठीक है कि तुम्हारी कैपेबिलिटी है कि तुम पढ़ाई में भी उन्नी मजबूती रखो?
ਜਿਵੇਂ ਮੈਂ ਦੱਸਿਆ ਕਿ ਟਾਈਮ ਮੈਨੇਜਮੈਂਟ ਅਤੇ ਪੜ੍ਹਾਈ ਨੂੰ ਮੈਂ ਇਵੇਂ ਲਿਆ ਕਿ ਸੈਲਫ ਸਟੱਡੀ ਕਰਨੀ ਹੈ ਅਤੇ ਮੇਰੇ ਪਾਪਾ ਨੇ ਮੈਨੂੰ ਸਿਖਾਇਆ ਕਿ ਜੇ ਸੈਲਫ ਸਟੱਡੀ ਕਰ ਲਈ ਤਾਂ ਤੈਨੂੰ ਕੁਛ ਕਰਨ ਦੀ ਜ਼ਰੂਰਤ ਨਹੀਂ ਹੈ ਅਤੇ ਸੈਲਫ ਸਟੱਡੀ ਦੇ ਨਾਲ ਇਹ ਹੈ ਕਿ ਜਦੋਂ ਜਦੋਂ ਮੈਨੂੰ ਟਾਈਮ ਮਿਲਦਾ ਹੈ ਉਸ ਵਾਲੇ ਪੜ੍ਹਿਆ ਅਤੇ ਹੁਣ ਮੈਂ ਆਪਣੀ ਕਲਾਸ ਦੇ ਵਿੱਚ ਟੋਪ ਵੀ ਕਰਨੀ ਹਾਂ ਅਤੇ ਇਸ ਦਾ ਕਾਫੀ ਬੜਾ ਇੰਪੈਕਟ ਰਿਹਾ ਅਤੇ ਮੈਂ ਸੋਲਾ ਮਾਡਲ ਸਕੂਲ ਵਿੱਚ ਪੜ੍ਹਦੀ ਹਾਂ। ਸਰਕਾਰੀ ਸਕੂਲ ਦੀ ਕੁੜੀ ਟੋਪ ਵੀ ਕਰਦੀ ਹੈ ਅਤੇ ਦੇਖਿਆ ਜਾਵੇ ਆਮ ਤੌਰ 'ਤੇ ਸਰਕਾਰੀ ਸਕੂਲ ਦੇ ਬੱਚੇ ਕਹਿੰਦੇ ਨੇ ਕਿ ਵੀ ਉਨੀਆਂ ਚੀਜ਼ਾਂ ਉਹਨਾਂ ਨੂੰ ਮਿਲ ਨਹੀਂ ਪਾਉਂਦੀਆਂ। ਖੈਰ ਚਲੋ ਫੈਮਿਲੀ ਦੇ ਉੱਤੇ ਬੜਾ ਡਿਪੈਂਡ ਕਰਦਾ, ਪਰ ਇੱਕ ਸਰਕਾਰੀ ਸਕੂਲ ਦੇ ਸਟੂਡੈਂਟ ਦੇ ਤੌਰ 'ਤੇ ਲੱਗਦਾ ਵੀ ਜੇ ਹੀ ਪ੍ਰਾਈਵੇਟ ਸਕੂਲ ਦੀ ਹੁੰਦੀ ਸ਼ਾਇਦ ਉਨਾ ਨਾ ਲੋਕ ਧਿਆਨ ਕਰਨ ਇਸ ਚੀਜ਼ ਨੂੰ। ਐਕਚੁਲੀ ਮੈਂ ਪ੍ਰਾਈਵੇਟ ਸਕੂਲ 'ਚ ਲੈ ਪਹਿਲੇ ਮੈਂ ਪ੍ਰਾਈਵੇਟ ਸਕੂਲ 'ਤੇ ਸੀਗੀ ਅਤੇ ਹੁਣ ਮੈਂ ਗਵਰਨਮੈਂਟ ਸਕੂਲ 'ਤੇ ਆਈ ਹਾਂ। ਮੈਨੂੰ ਇਹ ਲੱਗਦਾ ਕਿ ਜੇ ਤਾਂ ਤੁਸੀਂ ਇਹਨੇ ਪੜ੍ਹਾਈ ਕਰਨੀ ਹੈ ਚਾਹੇ ਉਹ ਪ੍ਰਾਈਵੇਟ ਹੋ ਚਾਹੇ ਗਵਰਨਮੈਂਟ, ਪੜ੍ਹਾਈ ਤਾਂ ਤੁਸੀਂ ਕਰ ਹੀ ਸਕਦੇ ਹੋ ਅਤੇ ਸੈਲਫ ਸਟੱਡੀ ਕਰਦੀ ਸੀ ਅਤੇ ਇਸ ਦੇ ਨਾਲ ਕਾਫੀ ਇੰਪੈਕਟ ਪੜਿਆ ਤਾਂ ਮੈਨੂੰ ਲੱਗਦਾ ਕਿ ਪ੍ਰਾਈਵੇਟ ਅਤੇ ਗਵਰਨਮੈਂਟ ਵਿੱਚ ਇੰਨਾ ਡਿਫਰੈਂਸ ਨਹੀਂ ਹੁੰਦਾ। ਮੁਨੀਸ਼ ਜੀ ਦੇਖਿਆ ਜਾਵੇ ਜਿਵੇਂ ਗੁੜੀਆ ਨੇ ਦੱਸਿਆ ਕਿਉਂਕਿ ਇਹ ਤਾਂ ਆਪ ਹਜੇ ਇੱਕ ਕਹਿ ਦਈਏ ਕਿ ਇੱਕ ਉਹ ਬੱਚਾ ਜਿਹੜਾ ਉੱਭਰ ਰਿਹਾ ਹੈ ਅਤੇ ਪਰ ਉਹਨੂੰ ਖੁਸ਼ੀ ਹੈ ਕਿ ਆਖਿਰਕਾਰ ਬੇਟੀ ਦੇ ਨਾਮ ਦੇ ਨਾਲ ਜੇ ਜਾਣਿਆ ਜਾਵੇ ਫਾਦਰ ਨੂੰ, ਖੈਰ ਫਾਦਰ ਨੂੰ ਤਾਂ ਅਲੱਗ ਹੀ ਖੁਸ਼ੀ ਹੁੰਦੀ ਹੈ ਜਦੋਂ ਉਹਨੂੰ ਲੱਗਦਾ ਵੀ ਉਹਦਾ ਬੱਚੇ ਦੇ ਕੋਈ ਨਾਮ ਲੈ ਰਿਹਾ ਹੈ ਅਤੇ ਉਹਦੇ ਕਰਕੇ ਉਹਨੂੰ ਜਾਣਿਆ ਜਾ ਰਿਹਾ। ਇਹ ਮਾਣ ਕਿੰਨਾ ਕੁ ਲੱਗਦਾ ਕਿ ਆਖਿਰਕਾਰ ਜੇ ਇਹ ਗੁੜੀਆ ਬਾਕੀਆਂ ਤੋਂ ਅਲੱਗ ਹੋ ਕੇ ਚੀਜ਼ ਕਰ ਰਹੀ ਹੈ ਤਾਂ ਉਹਦੀ ਕਿਤੇ ਨਾ ਕਿਤੇ ਇਹਨੂੰ ਲੋਕ ਉਸ ਤਰ੍ਹਾਂ ਦੇ ਨਾਲ ਓਨਰ ਵੀ ਕਰ ਰਹੇ ਨੇ? ਬਿਲਕੁਲ ਭਾਅ ਜੀ, ਓਨਰ ਕਰਦੇ ਹੈਗੇ ਹੈ ਜਿਹਨੂੰ ਵੀ ਇਹਦਾ ਸਕਿੱਲ ਦੇਖਦਾ ਹੈਗਾ ਉਹ ਹਰ ਕੋਈ ਇਸ ਨੂੰ ਇਮੀਡੀਏਟ ਰਿਕੋਗਨਾਈਜ਼ ਕਰਦਾ ਹੈਗਾ, ਹਮੇਸ਼ਾ ਉਹਨੂੰ ਦੇਖਦਾ ਹੈਗਾ ਕਿ ਯਾਰ ਬਹੁਤ ਅੱਛਾ ਹੈਗਾ। ਮੈਂ ਇੱਕ ਐਗਜ਼ਾਮਪਲ ਦਿੰਦਾ ਹੈਗਾ, ਕਮਿਸ਼ਨਰ ਸਾਹਿਬ ਇੱਥੇ ਹੀ ਐਸੀ ਸਟੇਜ ਦੇ ਉੱਤੇ ਕਮਿਸ਼ਨਰ ਸਾਹਿਬ ਐਮ ਸੀ ਕਮਿਸ਼ਨਰ ਸਾਹਿਬ ਜਿਹੜੇ ਪਹਿਲੇ ਸੀਗੇ ਯਾਦਵ ਜੀ, ਉਹ ਇੱਧਰ ਇੱਕ ਵਾਰੀ ਉਹਨਾਂ ਨੇ ਇਹਦੀ ਪਰਫੋਰਮੈਂਸ ਦੇਖੀ, ਹਾਰਡਲੀ ਡੇਢ ਮਿੰਟ ਦੀ ਪਰਫੋਰਮੈਂਸ ਦੇਖੀ ਪਹਿਲੀ ਵਾਰ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਜਾਨਵੀ ਨੂੰ ਆਪਣਾ ਗੁਲਦਸਤਾ ਪਕੜਾਇਆ ਅਤੇ ਉਸ ਤੋਂ ਬਾਅਦ ਇਹ ਉਹਦੇ ਇਹਦੇ ਬਾਰੇ ਹੋਰ ਚੈੱਕ ਕਰਕੇ ਇਨਸ਼ੋਰ ਕੀਤਾ ਕਿ ਇਹਨੂੰ ਐਮ ਸੀ ਅਵਾਰਡ ਮਿਲੇ। ਤਾਂ ਮਤਲਬ ਜਿਹੜਾ ਇੱਕ ਯੂਨੀਕ ਚੀਜ਼ ਹੁੰਦੀ ਹੈ, ਜਿਹੜੀ ਇੱਕ ਅੱਛੀ ਚੀਜ਼ ਹੈ, ਜਿਹੜੀ ਇੱਕ ਅੱਛਾ ਪ੍ਰਜੈਂਟ ਹੁੰਦਾ ਹੈਗਾ, ਅਗਰ ਦਿਖਦਾ ਹੈਗਾ ਤਾਂ ਹਰ ਕੋਈ ਰਿਕੋਗਨਾਈਜ਼ ਕਰਦਾ। ਔਰ ਨੋ ਡਾਊਟ ਜਦੋਂ ਤੁਸੀਂ ਕਹਿ ਰਹੇ ਹੋ ਅਗਰ ਪੇਰੈਂਟਸ ਨੂੰ ਬੱਚੇ ਦੇ ਨਾਂ 'ਤੇ ਨਾ ਜਾਣਿਆ ਜਾਵੇ, ਇਸ ਤੋਂ ਵੱਡਾ ਮਾਣ ਕਿਸੇ ਵੀ ਪੇਰੈਂਟ ਵਾਸਤੇ ਕੋਈ ਨਹੀਂ ਹੋ ਸਕਦਾ। ਔਰ ਜਿਵੇਂ ਦੇਖੀਏ ਕਿ ਇਹਦੀ ਉਮਰ ਹਜੇ ਬਹੁਤ ਛੋਟੀ ਆ, ਆਮ ਤੌਰ 'ਤੇ ਤੁਸੀਂ ਮਹਾਜਨ ਪਰਿਵਾਰ ਦੇ ਵਿੱਚੋਂ ਆਉਂਦੇ ਹੋ ਅਤੇ ਆਮ ਤੌਰ 'ਤੇ ਕਿਹਾ ਜਾਂਦਾ ਵੀ ਮਹਾਜਨ ਭਾਈ ਹਿਸਾਬ ਕਿਤਾਬ ਕਰਨ ਵਾਸਤੇ ਜ਼ਿਆਦਾ ਹੁੰਦੇ ਨੇ ਕਿ ਆਪਣੀਆਂ ਬਰਾਦਰੀ ਇਸੇ ਕਰਕੇ ਜਾਣੀ ਜਾਂਦੀ ਹੈ ਅਤੇ ਉਹਨਾਂ ਦੇ ਬੱਚੇ ਨੇ ਜਿਹੜੇ ਪੜ੍ਹਾਈ ਲਿਖਾਈ ਦੇ ਵਿੱਚੋਂ ਆਉਂਦੇ ਨੇ, ਪਰ ਲੱਗਦਾ ਕਿ ਗੁੜੀਆ ਨੇ ਇਹ ਵੀ ਚੀਜ਼ ਇੱਕ ਮਿੱਥ ਬਦਲਿਆ ਹੈ। ਦੇਖੋ ਭਾਅ ਜੀ, ਦੇਖੋ ਮੈਨੂੰ ਇੱਕ ਚੀਜ਼ ਸਮਝ ਆਉਂਦੀ ਹੈਗੀ, ਜਦ ਤੱਕ ਤੁਸੀਂ ਖੁਦ ਸਟੱਡੀ ਨਹੀਂ ਕਰੋਗੇ ਟਿਊਸ਼ਨਾਂ ਵਗੈਰਾ ਦੇ ਉੱਤੇ ਜਾਂ ਸਕੂਲ ਦੇ ਉੱਤੇ ਪ੍ਰਾਈਵੇਟ ਦੇ ਉੱਤੇ ਬਹੁਤ ਜ਼ਿਆਦਾ ਤੁਸੀਂ ਡਿਪੈਂਡੈਂਟ ਨਹੀਂ ਹੋ ਸਕਦੇ। ਸੈਲਫ ਸਟੱਡੀ ਬਹੁਤ ਇੰਪੋਰਟੈਂਟ, ਔਰ ਸੈਲਫ ਸਟੱਡੀ ਉਸ ਟਾਈਮ ਹੋਰ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਜਦ ਤੁਹਾਡੇ ਕੋਲ ਟਾਈਮ ਦੀ ਲਿਮਿਟੇਸ਼ਨ ਬਹੁਤ ਘੱਟ ਹੈ। ਤੁਸੀਂ ਯਕੀਨ ਨਹੀਂ ਕਰੋਗੇ ਜਿਸ ਟਾਈਮ ਗੱਡੀ ਜਾ ਰਹੀ ਹੁੰਦੀ ਹੈਗੀ ਜਾਂ ਕਿਤੇ ਵੀ ਇਹਦੇ ਕੋਲ ਟਾਈਮ ਹੁੰਦਾ ਹੈਗਾ, ਇੱਥੇ ਵੀ ਬੈਠੇਗੀ ਨਾ, ਕਈ ਵਾਰ ਤੁਸੀਂ ਇਹਨੂੰ ਇੱਥੇ ਬੈਠ ਕੇ ਕਿਤਾਬਾਂ 'ਤੇ ਪੜ੍ਹਾਈ ਕਰਦੇ ਹੋਏ ਦੇਖ ਲਉਂਗੇ। ਮਤਲਬ ਇਹ ਜਿੱਥੇ ਇਹਨੂੰ ਟਾਈਮ ਮਿਲਦਾ ਹੈਗਾ 15 ਮਿੰਟ ਮਿਲੇ, ਆਪਣਾ ਵੀਡੀਓ ਨਿਕਾਲੇਗੀ, ਸਟੱਡੀ ਕਰਨ ਲੱਗ ਜਾਏਗੀ ਜਾਂ ਕਿਤਾਬਾਂ ਨਿਕਾਲ ਕੇ ਸਟੱਡੀ ਕਰਨ ਲੱਗ ਜਾਏਗੀ, ਉਹ ਕਰੇਗੀ। ਅਤੇ ਬੱਚੇ ਦਾ ਤੁਸੀਂ ਕੌਨਫੀਡੈਂਸ ਤੁਸੀਂ ਇਸ ਲੈਵਲ 'ਤੇ ਸਮਝ ਸਕਦੇ ਹੈਗੇ ਹੋ, 15 ਸਾਲ ਦੀ ਹੈ ਜੇ, ਕਿਆ ਤੁਸੀਂ 15 ਸਾਲ ਦੇ ਬੱਚੇ ਨੂੰ ਆਪਣੇ ਇਕੱਲੇ ਬੰਬੇ ਜਾਂ ਪੁਣੇ ਭੇਜੋਗੇ? ਕਦੇ ਵੀ ਨਹੀਂ, ਬਹੁਤ ਇਨਸਿਕਿਉਰ ਰਹਿੰਦੇ ਅਸੀਂ। ਬਿਲਕੁਲ, ਇਹ ਇਕੱਲੀ ਜਾ ਕੇ ਆਈ ਹੋਈ ਹੈ, ਬੰਬੇ ਜਾ ਕੇ ਆਈ ਹੋਈ ਹੈ, ਪੁਣੇ ਜਾ ਕੇ ਆਈ ਹੋਈ ਹੈ, ਬੰਗਲੌਰ ਜਾ ਕੇ ਆਈ ਹੋਈ ਹੈ, ਇਕੱਲੀ, ਕੋਈ ਵੀ ਬੰਦਾ ਇਹਦੇ ਨਾਲ ਨਹੀਂ ਸੀਗਾ ਟਰੈਵਲਿੰਗ ਦੇ ਟਾਈਮ। ਯੈਸ, ਉੱਥੇ ਕਿਸੇ ਨੇ ਪਿੱਕ ਕਰ ਲਿਆ ਇਹਨੂੰ, ਉਹ ਅਲੱਗ ਗੱਲ ਹੈ, ਇੱਥੋਂ ਦੀ ਜਾਣ ਵਕਤ ਕੋਈ ਵੀ ਇਹਦੇ ਨਾਲ ਟਰੈਵਲਿੰਗ 'ਤੇ ਨਹੀਂ ਸੀਗਾ। ਅਤੇ ਇਹ ਜਾਨਵੀ ਕਹੀਏ ਕਿ ਖੁਦ ਦਾ ਕੌਨਫੀਡੈਂਸ ਹੈ ਜਾਂ ਇਹ ਠੀਕ ਹੈ ਕਿ ਆਖਿਰਕਾਰ ਜਦੋਂ ਜਿਵੇਂ ਕਹਿੰਦੇ ਹੁੰਦੇ ਨੇ ਚਿੜੀਆਂ ਦੇ ਘੋਂਸਲੇ ਦੇ ਵਿੱਚੋਂ ਵੀ ਜਦੋਂ ਉਹ ਆਪਦੇ ਆਪ ਦਾਣਾ ਚੁਗਣਾ ਸ਼ੁਰੂ ਕਰ ਦਿੰਦੀਆਂ ਨੇ ਤਾਂ ਉਹਨਾਂ ਨੂੰ ਸ਼ੁਰੂਆਤ ਤੱਕ ਤੋਂ ਕਰਨੀ ਹੀ ਹੁੰਦੀ ਹੈ, ਪਹਿਲਾਂ ਕਰ ਲਓ ਬਾਅਦ 'ਚ ਕਰ ਲਓ, ਪਹਿਲਾਂ ਕਰ ਲਓ ਤਾਂ ਤੁਸੀਂ ਬਾਕੀਆਂ ਨਾਲੋਂ ਵੱਖਰੇ ਹੋ ਜਾਂਦੇ ਹੋ, ਇਹੀ ਚੀਜ਼ ਤੁਹਾਡੀ ਜ਼ਿੰਦਗੀ 'ਚ ਵੀ ਹੈ? ਕਹਿ ਸਕਦੇ ਹਾਂ ਕਿ ਮੇਰੇ ਮਾਂ ਬਾਪ ਨੇ ਇੰਨਾ ਮਾਣ ਰੱਖਿਆ ਅਤੇ ਮੇਰੇ ਉੱਤੇ ਗਰਵ ਰੱਖਿਆ ਕਿ ਇਹ ਜਾ ਸਕਦੀ ਹੈ ਇਕੱਲੇ, ਅਤੇ ਉਹ ਕਾਫੀ ਵੱਡੀ ਗੱਲ ਹੁੰਦੀ ਹੈ ਅਤੇ ਉਸ ਦੇ ਨਾਲ ਮੈਨੂੰ ਇਹ ਲੱਗਦਾ ਕਿ ਇਹ ਸਾਰਾ ਕੁਛ ਲਾਉਣਾ ਅਲੱਗ ਚੀਜ਼ ਹੈ, ਬਾਕੀ ਸਪੋਰਟ ਹੋਣਾ ਜ਼ਿਆਦਾ। ਬਾਕੀ ਮੇਰੀ ਫੈਮਿਲੀ ਨੇ ਜੈਸੇ ਮੁਝੇ ਕਾਫੀ ਸਪੋਰਟ ਦੀ ਹੈ ਤੋ ਉਸਕੇ ਕਾਰਨ ਇੱਕ ਔਰ ਮੇਰੇ ਪਾਸ ਪਲੱਸ ਪੁਆਇੰਟ ਰਹਾ ਕਿ ਇਹ ਸਭ ਕੁਛ ਮੈਂ ਕਰ ਪਾਈ। ਕੁੜੀਆਂ ਨੂੰ ਲੈ ਕੇ ਇਨਸਿਕਿਉਰਟੀ ਬਹੁਤ ਰਹਿੰਦੀ ਹੈ ਫੈਮਿਲੀਆਂ ਦੇ ਵਿੱਚ, ਅੱਜ ਵੀ ਉਨੀ ਹੈ ਜਿੰਨਾ ਮਰਜ਼ੀ ਕਹੀ ਜਾਈਏ ਆਪਾਂ ਵੀ ਬਰਾਬਰ ਤੌਰ 'ਤੇ ਦੇਖਦੇ ਹਾਂ ਜੀ, ਹੋਰ ਕਿਤੇ ਨਾ ਕਿਤੇ ਰਹਿੰਦੀ ਹੈ ਇਨਸਿਕਿਉਰਟੀ ਇਸ ਚੀਜ਼ ਨੂੰ ਲੈ ਕੇ। ਕਹਿ ਸਕਦੇ ਹਾਂ ਵੀ ਤੁਸੀਂ ਸੋਚਦੇ ਹੋ ਵੀ ਜਦੋਂ ਕੁੜੀਆਂ ਨੇ ਹੁਣ ਤੋਂ ਇਸ ਤਰ੍ਹਾਂ ਦੇ ਨਾਲ ਆਪਦਾ ਫਿਊਚਰ ਕਹਿ ਸਕਦੇ ਹਾਂ ਦੇਖ ਰਹੀ ਆ ਜਾਂ ਆਪਦੇ ਆਪ ਨੂੰ ਸਮਝ ਰੱਖਦੀ ਹੈ ਵੀ ਮੈਂ ਪੇਰੈਂਟਸ ਨੂੰ ਕਿਵੇਂ ਦੇਖਣਾ, ਉਹਨਾਂ ਦਾ ਨਾਮ ਕਿਵੇਂ ਅੱਗੇ ਵਧਾਉਣਾ, ਖੁਦ ਨੂੰ ਵੀ ਕਿਵੇਂ ਸਿਕਿਓਰ ਰੱਖਣਾ ਅਤੇ ਬਾਕੀ ਬੱਚਿਆਂ ਨਾਲੋਂ ਬਹੁਤ ਬਿਹਤਰ ਹੈ ਉਹ ਜਿਹੀਆਂ ਚੀਜ਼ਾਂ 'ਚ ਜਾਣ ਨਾਲੋਂ ਚੰਗਾ ਕਿ ਠੀਕ ਹੈ ਕਿ? ਬਿਲਕੁਲ ਠੀਕ ਹੈਗੀ ਭਾਅ ਜੀ, ਮੈਂ ਇੱਕ ਚੀਜ਼ ਸਮਝਦਾ ਹੈਗਾ ਕਿ ਜਿਸ ਹਿਸਾਬ ਨਾਲ
एक चीज़ होर मैं जो ये कोशिश कर रही है कि ये चीज़ा बाकी बच्चों नूं भी मोटीवेट करे। और अज की डेट सारे बच्चे इंटरनेट या इंस्टाग्राम फेसबुक इन चीज़ों के उत्ते होंगे रीलां बनाते हैं गाने से नचते हैं तो वह पता नहीं किधर किधर जा रहे हैं रीलां बनाते हैं। ठीक है, यह अपना इंस्टाग्राम खोल के भी नहीं देखती है। यदा इंस्टाग्राम सारा कुछ मैं ही हैंडल करता या कोई होर हैंडल करता है। ठीक है, इन्हों अपने इंस्टाग्राम बारे कुछ नहीं पता होंगे, लेकिन इंस्टाग्राम से यह भी रीलां बनाती है। ये रीलां इस तरीके बनाती है कि वो बाकी बच्चों को मोटीवेट करे कि हाँ भी तुम सिर्फ डांस वगैरह नहीं या सिर्फ वो चीज़ा नहीं कर सकते है, अगर तुम अपना स्पोर्ट्स पढ़ाई और सब चीज़ों कंबाइन करके भी करोगे भी प्यार देंगे। बिल्कुल, यह अच्छी फेमस हैगी है, मतलब बहुत ज़्यादा फॉलोअर नहीं है, बट यस जिन्हें देखते हैं इनू बहुत प्रेस करते हैं। वो ये बिल्कुल यूनीक चीज़ लेके आती है हमेशा। तो ये चीज़ बहुत इंपोर्टेंट है कि किमें तुसी बाकी जनरेशन मोटीवेट कर सकते हैं, जिमें पंजाब दा नशे दा हैगा उत्थों निकल के कितना इंटरनेट नूं तुसी प्रॉपर यूज़ करके अपनी पढ़ाई वास्ते या अपने स्किल्स वास्ते भी यूज़ कर सकते। अखीर च जान भी ये भी पता लगे कि आप दी वड्डी उम्र दे बच्चों नूं तुसी सिखाने होगे आखिर किस तरह के नाल तुसी स्केट्स दे विच अगे वधना। एक्चुअली मैं एक बंदे ने सिखाया सीगे ते ओह भी इस करके कि उस ਮੈਨੂੰ ਦੇਖਿਆ ਕਿ ਉਹ ਕਰ ਸਕਦਾ ਹੈ ਕੁਛ ਤੇ ਉਸ ਦੇ ਵਿੱਚ ਪੈਸ਼ਨ ਸੀਗਾ ਕਿ ਮੈਂ ਕਰਨਾ ਹੈ ਕੁਛ। ਤੁਹਾਡੀ ਛੋਟੀ ਉਮਰ 'ਚ ਗੁਰੂ ਨਹੀਂ? ਐਕਚੁਅਲੀ ਮੈਨੇ ਜਦ ਉਹਨੂੰ ਸਿਖਾਇਆ ਤੇ ਗੁਰੂ ਦੇ ਨਾਲ ਨਹੀਂ ਐਜ਼ ਅ ਫਰੈਂਡ ਸਿਖਾਇਆ ਕਿ ਆਪਾਂ ਦੋਨੋਂ ਕਰ ਰਹੇ ਹੈ ਜੋ ਜੋ ਉਹ ਪੁੱਛਦਾ ਸੀਗਾ ਮੈਂ ਦੱਸ ਦਿੰਦੀ ਸੀਗੀ ਤੇ ਉਹ ਉਸਨੂੰ ਮੈਂ ਨੈਸ਼ਨਲ ਲੈਵਲ 'ਤੇ ਵੀ ਲੈ ਕੇ ਗਈ ਅਤੇ ਉਸਦਾ ਸਿਲਵਰ ਮੈਡਲ ਵੀ ਆਇਆ ਨੈਸ਼ਨਲ ਵਿੱਚ। चलो बहुत बहुत धन्यवाद तो बहुत बहुत मुबारकबाद कि अगे नूं भी जिस तरह के नाल क्योंकि जानवी नूं लैके ये चीज़ा दिखाउण दा मकसद सादा यह हुंदा कि जिहड़ी ये मोटीवेट करदियां ने गियां बाकियां नूं भी कि आखिर किस तरह के नाल तुसीं अगे वध सकदे हो। बाकी तुसीं कलाकारी तां देख ली गुड़िया दी कि किस तरह की हैगी। यही चीज़ा ने कि इंस्टाग्राम जां होर सोशल मीडिया अकाउंट्स ने जिहड़े उन्हां ते रीलां बथेरियां बणदियां ने ते उन्हां नूं लैके किस किस तरह का मटीरियल चलता तुसीं भली भांति जानदे हो, पर जे चंगीयां चीज़ां जाने तां लोक उहनूं भी सपोर्ट करदे ने ते उहनां दे विच्चों इक कह सकदे आ जानवी जिंदल भी है। वीडियो जर्नलिस्ट जगदीश दिराल, सुमित सिंह और जनरल स्पोक्समैन टीवी चंडीगढ़।